हेलो दोस्तों, स्वागत है तुहाडा चाणक्य एजुकेशन अकैडमी दे विच। बेस्ट कोचिंग फॉर UGC नेट, पी टैट, सी टैट, मास्टर केडर, रेलवे जॉब्स, पंजाब जॉब्स, CSSC, आर्मी जॉब्स दे लई तैयारी करवाई जाती है। जिस भी स्टूडेंट ने तैयारी करनी है जी, वो नीचे दिए गए नंबरों पर संपर्क कर सकता। ठीक है जी, तो अज आप करांगे जी ये जिवें पिछले तरह के आप करते आने पेपर जोड़े पिछले सालों आए ने। अज करा जी दिसंबर 2010 के पेपर नंबर दूसरा। तो जिस भी स्टूडेंट ने पिछले पेपर नहीं देखे 2009 का तो जून 2010 का, सब तो पहला वो चैनल पर जाके उस वीडियोज़ में देख सकते हैं। ठीक है जी, तो हूँ आप स्टार्ट करते हैं दिसंबर 2010 का पेपर। सो पहला क्वेश्चन है साढ़े को भाषा, उड़ा हैगा चिन्ह प्रबंध है, आड़ा हैगा शब्द प्रबंध है, ईड़ी है जी अर्थ प्रबंध है, सस्सा हैगा धुनि प्रबंध है। तो ये साडा जिहड़ा आंसर है जी वो हैगा उड़ा, चिह्न प्रबंध है। दूसरा क्वेश्चन है जी मनुखी भाषा की विशेषता है, उड़ा हैगा पहला उच्चारण, आड़ा हैगा दूसरा उच्चारण, ईड़ी है जी दोहरा उच्चारण, सस्सा हैगा तीहरा उच्चारण। ये साडा आंसर है जी पहला उच्चारण, जिहड़ा मनुखी भाषा की विशेषता की। तो अगला क्वेश्चन है जी साडे कोले तीसरा, चिह्नत है, उड़ा हैगा धुनी बिंब, आड़ा हैगा संकल्प, ईड़िया जी अर्थ, सस्सा हैगा संकेत। ठीक है जी, तो ये जिहड़ा साडा आंसर है जी वो हैगा संकल्प। चौथा क्वेश्चन है जी भाषा की संचार प्रक्रिया का अंग है, भाषा की संचार प्रक्रिया का अंग केड़ा गा जी, बोल, इशारा, हाव भाव, उपरोक्त सारे। ये साडा आंसर है जी सस्सा, लगभग सारे ही नहीं क्योंकि बोल भी सकते आप जो भाषा का आप संचार करना किसी नाल, किसी को इशारा भी कर सकेंगे, कोई हाव भाव भी देवे, इसलिए सारे नहीं गए। पंजवा क्वेश्चन है जी उच्चारण की छोटी तो छोटी इकाई है, उड़ा हैगा धुनीग्राम, आड़ा हैगा भाषा धुनी, ईड़ी है जी रूपग्राम, सस्सा हैगा उच्चारखंड। तो ये जिहड़ा साडा आंसर है जी वो हैगा आड़ा, भाषा धुनी। ठीक है जी, अगला क्वेश्चन है जैलम स्लेव ने दे भाषा सिद्धांत संकल्प हैं, लैग लैग पैरोल, लैगेग व्यवहार, प्रतिमान स्कीम, भाषा पराभाषा संरचना, रूप अर्थ वाक। तो ये जिहड़ा साडा आंसर है जी ईड़ी, भाषा पराभाषा संरचना। तो सातवां क्वेश्चन है सूची एक नूं सूची दूसरी दे नाल मैच करना, कोर्स इन जर्नल लैंग्विस्टिक, ये अपना पिछले पेपर च भी आ चुकया है जिहड़ा ऑप्शन हैगा। तो यह हैगा जी सी एफ दे ससियूर। ठीक है जी, कोर्स इन मॉडल लैंग्वेज, यह हैगा जी सी जे हॉकिट, पंजाबी बोली का निकास ते विकास प्रेम प्रकाश, भाषा ते भाषा विज्ञान हरकीरत सिंह। ठीक है जी, तो इस हिसाब न जिहड़ा साडा आंसर है जी इहदा वो हैगा आड़ा। ठीक है जी, अगला क्वेश्चन है साडा यही सूची आ गई मैच करना इनू भी। तो ए जी भाषा तत्, चिह्नक ते चिह्नत है जी, बी है जी भाषा प्रकृति, यदा हैगा जी उच्चार भाषा, सी है जी साडे कोले भाषा इकालवंड, इकालक ते दुकालक, डी है जी भाषा प्रबंध, लड़ीदार कड़ीदार। तो ये जिहड़ा साडा आंसर है जी वह हैगा ईड़ी। ठीक है जी, तो अगला क्वेश्चन है साढ़े को नौवा, सुगोश महाप्राण व्यंजन हैं, फफा थथा डड्डा गग्गा, आड़ा हैगा फफा थथा डड्डा खखा, ईड़ी है जी चचा छछा जजा गग्गा, छस्सा हैगा जी बब्बा दद्दा डड्डा जजा। तो जिहड़ा साडा आंसर है जी वह हैगा आड़ा, फफा थथा ठठा खखा। ठीक है जी, अगला क्वेश्चन है साढ़े को भारतीय आर्य भाषा परिवार का संबंध है। ठीक है जी, ये क्वेश्चन पहला भी पिछले पेपर च भी आ चुके साढ़े को, भारतीय भाषा परिवार का जिहड़ा संबंध है लगभग पता ही होगा क्योंकि पिछले पेपर च ही आ चुके, भारत यूरपी भाषा परिवार, सामी भाषा परिवार, हामी भाषा परिवार, इंडो तिब्बतन भाषा परिवार। यदा जिहड़ा आंसर है जी वह हैगा उड़ा, भारतीय यूरपी भाषा परिवार। अगला क्वेश्चन है जी कथन है, भाषा परिवार भाषा भावों अते विचारां दी संचार दा माध्यम ही नहीं सगों एक खुद मुख्तियार वर्तारा भी है, इसलिए भाषा दा अध्ययन मॉडल भाषा दे संरचनात्मक लक्षणा संभावनावां ते विधियां उपर केंद्रित होवेगा। कारण है क्योंकि इस विच भाषा दी अजिही विलक्षण संरचना नूं भी समझण दा यतन होवेगा जो मनुखी सिरजनामां दा आधार है। साडे कोले ऑप्शन है जी ए अते बी दोवें सही हन,
ਆੜਾ ਹੈਗਾ ਜੀ ਏ ਸਹੀ ਅੰਸ਼ਿਕ ਸਹੀ ਹੈ, ਬੀ ਆ ਜਿਹੜਾ ਪੂਰਨ ਸਹੀ ਹੈ, ਏ ਡੀ ਹੈਗਾ ਜੀ ਏ ਪੂਰਨ ਸਹੀ ਹੈ ਬੀ ਅੰਸ਼ਿਕ ਸਹੀ ਹੈ, ਸੱਸਾ ਹੈਗਾ ਜੀ ਏ ਅਤੇ ਬੀ ਦੋਵੇਂ ਸਹੀ ਹਨ, ਅਤੇ ਜਿਹੜਾ ਸਾਡਾ ਆਂਸਰ ਹੈ ਜੀ ਇਹਦੇ ਵਿੱਚ ਉਹ ਹੈਗਾ ਊੜਾ, ਏ ਅਤੇ ਬੀ ਦੋਵੇਂ ਸਹੀ ਹਨ। ਠੀਕ ਆ ਜੀ, ਅਗਲਾ ਕੁਸਚਨ ਸੂਚੀ ਇੱਕ ਨੂੰ ਸੂਚੀ ਦੋ ਦੇ ਨਾਲ ਮੈਚ ਕਰਨਾ। ਮਾਝੀ ਹੈ ਜੀ, ਮਾਝੀ ਦੇ ਵਿੱਚ ਬੋਲਿਆ ਜਾਂਦਾ ਤੁਹਾਡਾ, ਮਲਵਈ ਦੇ ਵਿੱਚ ਬੋਲਿਆ ਜਾਂਦਾ ਸੋਡਾ, ਦੁਆਬੀ ਦੇ ਵਿੱਚ ਬੋਲਿਆ ਜਾਂਦਾ ਤੁਹਾਡਾ, ਅਤੇ ਪੁਆਧੀ ਵਿੱਚ ਬੋਲਿਆ ਜਾਂਦਾ ਥਾਰਾ। ਠੀਕ ਆ ਜੀ, ਇਹਦੇ ਹਿਸਾਬ ਨਾਲ ਸਾਡਾ ਆਂਸਰ ਹੈ ਜੀ ਈੜੀ। ਅਗਲਾ ਕੁਸਚਨ ਹੈ ਜੀ, ਪੰਡਿਤ ਸ਼ਬਦ ਅਰਥ ਪਰਿਵਰਤਨ ਦੀ ਕਿਸ ਦਿਸ਼ਾ ਦਾ ਸੂਚਕ ਹੈ? ਊੜਾ ਹੈਗਾ ਜੀ ਅਰਥ ਵਿਆਪਕਤਾ, ਆੜਾ ਹੈਗਾ ਜੀ ਅਰਥ ਉਦਕਰਸ਼ਣ, ਈੜੀ ਹੈ ਜੀ ਅਰਥ ਅਪਕਰਸ਼ਣ, ਸੱਸਾ ਹੈਗਾ ਅਰਥ ਸੰਕੋਚ। ਜਿਹੜਾ ਪੰਡਿਤ ਸ਼ਬਦ ਹੈ ਜੀ ਉਹ ਈੜੀ ਹੈਗਾ, ਆਂਸਰ ਇਹਦਾ ਅਰਥ ਅਪਕਰਸ਼ਣ ਦੇ ਨਾਲ ਸੰਬੰਧਿਤ ਆ। ਠੀਕ ਆ ਜੀ, 14ਵਾਂ ਕੁਸਚਨ ਹੈ ਸਾਡੇ ਕੋਲ ਮੁਹਾਰਨੀ ਦਾ ਸਹੀ ਕਰਮ, ਇਹਦੇ ਵਿੱਚੋਂ ਜਿਹੜਾ ਸਾਡਾ ਸਹੀ ਆਂਸਰ ਹੈ ਜੀ ਉਹ ਹੈਗਾ ਸੱਸਾ। ਮੁਹਾਰਨੀ ਦਾ ਸਹੀ ਆਂਸਰ ਆੜਾ ਮੁਕਤਾ, ਆੜੇ ਕੰਨਾ, ਈੜੀ ਸਿਆਰੀ, ਈੜੀ ਵਿਆਰੀ, ਊੜੇ ਔਂਕੜ, ਊੜੇ ਦੁਲੈਂਕੜ, ਈੜੀ ਲਾਮਾ, ਆੜੇ ਦੁਲਾਮਾ, ਓ ਅਤੇ ਔ। ਠੀਕ ਆ ਜੀ, ਇਹ ਸਾਨੂੰ ਪਤਾ ਹੈਗਾ ਵੀ ਇਹ 10 ਵਾਰ ਨੇਗੇ, ਇਹ ਮੁਹਾਰਨੀ ਦੇ ਸਹੀ ਹੈਗਾ। ਅਤੇ 15ਵਾਂ ਕੁਸਚਨ ਹੈ ਸਾਡੇ ਕੋਲ ਪੰਜਾਬੀ ਦੇ ਕਿਹੜੇ ਵਿਅੰਜਨ ਹਨ, ਕਿੰਨੇ ਵਿਅੰਜਨ ਨੇ ਸੋਰੀ, ਅਤੇ ਇਹਦੇ ਵਿੱਚ ਊੜਾ ਹੈਗਾ ਜੀ 29, ਆੜਾ 32, ਈੜੀ ਹੈ ਜੀ 35, ਅਤੇ ਸੱਸਾ ਹੈਗਾ 40, ਅਤੇ ਇਹਦੇ ਵਿੱਚ ਸਾਡੇ ਕੋਲ ਜਿਹੜੇ ਇਕੱਲੇ ਵਿਅੰਜਨ ਨੇ ਉਹ ਹੈਗੇ ਨੇ 32। ਠੀਕ ਹੈ, ਟੋਟਲੀ ਨਹੀਂ ਦੱਸਣੇ, ਸਿਰਫ ਵਿਅੰਜਨ, ਕਿਉਂਕਿ ਤਿੰਨ ਦੇ ਵਿੱਚ ਸਵਰ ਬਣਗੇ, ਊੜਾ ਆੜਾ ਈੜੀ, ਉਹ ਸਵਰ ਬਣਗੇ, ਇਸ ਲਈ 3 ਘਟਾ ਕੇ 32 ਸਿਰਫ ਵਿਅੰਜਨ ਰਹਿ ਗਏ। ਅਗਲਾ ਕੁਸਚਨ ਹੈ ਸਾਡੇ ਕੋਲ 16ਵਾਂ, ਮੁੰਡਿਆਂ ਨੇ ਰੋਟੀ ਖਾਧੀ ਵਿੱਚ ਮੁੰਡਿਆਂ ਦਾ ਰੂਪ ਹੈ। ਊੜਾ ਹੈਗਾ ਜੀ ਕਰਤਾ ਕਾਰਕ ਬਹੁ ਵਚਨ ਸਧਾਰਨ, ਆੜਾ ਹੈਗਾ ਕਰਤਾ ਕਾਰਕ ਇੱਕ ਵਚਨ ਸਧਾਰਨ, ਈੜੀ ਹੈ ਜੀ ਕਰਮ ਕਾਰਕ ਇੱਕ ਵਚਨ ਸੰਬੰਧਕੀ, ਸੱਸਾ ਹੈਗਾ ਜੀ ਕਰਤਾ ਕਾਰਕ ਬਹੁਤ ਵਚਨ ਸੰਬੰਧਕੀ, ਅਤੇ ਇਹਦੇ ਵਿੱਚ ਸਾਡਾ ਸਹੀ ਆਂਸਰ ਹੈ ਜੀ ਊੜਾ, ਕਰਤਾ ਕਾਰਕ ਬਹੁ ਵਚਨ ਸਧਾਰਨ। ਅਗਲਾ 17ਵਾਂ ਕੁਸਚਨ ਹੈ ਜੀ, ਸਾਹਿਤ ਅਧਿਐਨ ਲਈ ਮਹੱਤਵਪੂਰਨ ਹੈ ਸਾਹਿਤ ਭਾਸ਼ਾ, ਆੜਾ ਹੈਗਾ ਜੀ ਸਾਹਿਤ ਵਿਗਿਆਨ, ਈੜੀ ਹੈ ਸਾਹਿਤ ਇਤਿਹਾਸ, ਸੱਸਾ ਹੈਗਾ ਜੀ ਸਾਹਿਤ ਸਮੀਖਿਆ। ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ ਉਹ ਹੈਗਾ ਊੜਾ, ਸਾਹਿਤ ਭਾਸ਼ਾ। ਠੀਕ ਆ ਜੀ, 18ਵਾਂ ਕੁਸਚਨ ਹੈ, ਪ੍ਰਗੀਤ ਦੀ ਮੁੱਖ ਪਛਾਣ ਹੈ ਅਸਿੱਧਾ ਸੰਬੋਧਨ, ਸਿੱਧਾ ਸੰਬੋਧਨ, ਪਾਤਰਾਂ ਰਾਹੀਂ ਸੰਬੋਧਿਤ, ਮਨਵਚਨੀ ਸੰਬੋਧਨ। ਇਹਦਾ ਆਂਸਰ ਹੈ ਜੀ ਅਸਿੱਧਾ ਸੰਬੋਧਨ। ਠੀਕ ਹੈ ਜੀ, ਅਗਲਾ ਕੁਸਚਨ ਹੈ ਸਾਡੇ ਕੋਲ 19ਵਾਂ, ਕਿਹੜਾ ਜੁੱਟ ਸਹੀ ਨਹੀਂ ਹੈ? ਊੜਾ ਹੈਗਾ ਜੀ ਸਲੋਕ ਪ੍ਰਗੀਤ ਕਾਵਿ, ਆੜਾ ਹੈਗਾ ਜੀ 12ਮਾਹਾ ਸੰਗੀਤ ਸ਼ਿੰਗਾਰ ਕਾਵਿ, ਈੜੀ ਹੈ ਜੀ ਬਾਰ ਕਾਵਿ ਵੀਰ ਰਸ਼ੀ ਕਾਵਿ, ਸੱਸਾ ਹੈਗਾ ਸੀਹਰਫੀ ਕਾਵਿ। ਅਤੇ ਇਹਦੇ ਵਿੱਚ ਜਿਹੜਾ ਸਾਡਾ ਸਹੀ ਨਹੀਂ ਹੈ, ਕਿਉਂਕਿ ਸੀਹਰਫੀ ਹੈ ਜਿਹੜੀ ਉਹ ਨਾਟਕੀ ਕਾਵਿ ਨਹੀਂ ਹੈ। ਠੀਕ ਹੈ ਜੀ, ਅਤੇ ਅਗਲਾ ਕੁਸਚਨ ਹੈ ਜੀ 20ਵਾਂ, ਸੂਚੀ 1 ਨੂੰ ਸੂਚੀ 2 ਦੇ ਨਾਲ ਮੈਚ ਕਰਨਾ ਗਾ, ਅਤੇ ਇਹਦਾ ਮੈਚ ਕਰਦੇ ਹਾਂ ਜੀ ਮਤਲਾ ਮਕਤਾ, ਜਿਹੜਾ ਇਹ ਗਜ਼ਲ ਦੇ ਵਿੱਚ ਹੁੰਦਾ ਗਾ, ਮੰਗਲਾਚਰਨ ਕਵਿਊ 'ਚ ਇਹ ਕਿੱਸਾ ਕਾਵਿ ਦੇ ਵਿੱਚ ਹੁੰਦਾ ਜੀ, ਮੰਗਲਾਚਰਨ ਮਹਾਤਮ ਇਹ ਵਾਰ ਦੇ ਵਿੱਚ ਹੁੰਦਾ, ਵੇਸ਼ਭੂਸ਼ਾ ਅਤੇ ਟੱਕਰ ਹੈ ਇਹ ਨਾਟਕ ਦੇ ਵਿੱਚ ਹੁੰਦੀ ਆ। ਠੀਕ ਆ ਜੀ, ਇਸ ਹਿਸਾਬ ਨਾਲ ਸਾਡਾ ਜਿਹੜਾ ਆਂਸਰ ਹੈ ਜੀ ਉਹ ਹੈਗਾ ਊੜਾ, ਓ ਸੋਰੀ ਆੜਾ। ਠੀਕ ਆ ਜੀ, ਅਗਲਾ ਕੁਸਚਨ ਹੈ 21ਵਾਂ, ਤ੍ਰਾਸ਼ਦ ਨਾਟਕ ਦੀ ਮੁੱਖ ਪਛਾਣ ਚਿੰਨ੍ਹ ਹੈ, ਊੜਾ ਹੈਗਾ ਆਚਰਣ ਦੋਸ਼, ਆੜਾ ਹੈਗਾ ਨਿਰਦੋਸ਼ ਵਿਅਕਤਿਤਵ, ਮਾਨਸਿਕ ਗਿਰਾਵਟ, ਸੱਸਾ ਹੈਗਾ ਜੀ ਨੈਤਿਕ ਪਤਨ। ਇਹਦੇ ਵਿੱਚ ਸਾਡਾ ਜਿਹੜਾ ਸਹੀ ਆਂਸਰ ਹੈ ਉਹ ਹੈਗਾ ਜੀ ਊੜਾ, ਆਚਰਣ ਦੋਸ਼। ਅਗਲਾ ਕੁਸਚਨ ਹੈ ਜੀ 22ਵਾਂ, ਕਥਨ ਹੈ ਸਾਹਿਤ ਯਥਾਰਥ ਵਿੱਚੋਂ ਪੈਦਾ ਹੋ ਕੇ ਇੱਕ ਵੱਖਰਾ ਹੋਣ ਦੀ ਸਮਰੱਥਾ ਰੱਖਦਾ ਹੈ, ਜਿਵੇਂ ਮਿੱਟੀ ਤੋਂ ਬਣਿਆ ਮਿੱਟੀ ਦਾ ਖਿਡੌਣਾ। ਕਾਰਨ ਹੈ ਅਸਲ ਵਿੱਚ ਸਾਹਿਤ ਦੀ ਪਛਾਣ ਚਿਹਨਕ ਨਿਰੋਲ ਰੂਪ ਹੈ, ਯਥਾਰਥ ਅਤੇ ਵਿਚਾਰਧਾਰਾ ਦੋਵੇਂ ਰਚਨਾ ਦੇ ਮਾਧਿਅਮ ਰਾਹੀਂ ਹੀ ਕਲਾਕ੍ਰਿਤ ਵਿੱਚ ਰੂਪਾਂਤਰਣ ਹੁੰਦੇ ਹਨ, ਇਸ ਲਈ ਇਸ ਵਿੱਚ ਰੂਪ ਨਾਲੋਂ ਵਸਤੂ ਦੀ ਤਰਜੀਬ ਪ੍ਰਾਪਤ ਹੈ। ਇਹਦੇ ਵਿੱਚ ਸਾਡੇ ਕੋਲ ਆਂਸਰ ਆਪਸ਼ਨ ਹੈ ਜੀ ਏ ਅਤੇ ਬੀ ਦੋਵੇਂ ਸਹੀ ਹਨ, ਆੜਾ ਗਾ ਜੀ ਏ ਅਤੇ ਬੀ ਦੋਵੇਂ ਗਲਤ ਹਨ, ਈੜੀ ਹੈ ਜੀ ਏ ਪੂਰਨ ਸਹੀ ਹੈ ਬੀ ਅੰਸ਼ਿਕ ਸਹੀ ਹੈ, ਸੱਸਾ ਆਏਗਾ ਜੀ ਏ ਅਤੇ ਬੀ ਦੋਵੇਂ ਅੰਸ਼ਿਕ ਸਹੀ ਹਨ। ਇਹਦੇ ਵਿੱਚ ਸਾਡਾ ਜਿਹੜਾ ਆਂਸਰ ਹੈ ਜੀ ਉਹ ਹੈਗਾ ਊੜਾ, ਦੋਵੇਂ ਸਹੀ ਨੇਗੇ। ਠੀਕ ਹੈ ਜੀ, ਅਗਲਾ ਕੁਸਚਨ ਹੈ ਸਾਡੇ ਕੋਲ 23ਵਾਂ, ਡਿਫਰਾਂਸ ਦਾ ਸੰਕਲਪ ਹੈ, ਡਿਫਰਾਂਸ ਦਾ ਸੰਕਲਪ ਅੰਤਰਪਾਠ ਮੂਲਕ ਆਲੋਚਨਾ, ਆੜਾ ਹੈਗਾ ਵਿਰਚਨਾ ਦਾ ਸਿਧਾਂਤ, ਈੜੀ ਹੈ ਜੀ ਮਨੋ ਵਿਸ਼ੇਸ਼ਣੀ ਆਲੋਚਨਾ ਦਾ, ਸੱਸਾ ਹੈਗਾ ਜੀ
ਸਾਡੇ ਕੋਲ ਉੱਤਰ ਆਧੁਨਿਕਤਾ ਦਾ, ਇਹਦੇ ਕੋਲ ਸਾਡਾ ਆਂਸਰ ਹੈ ਜੀ ਵਿਰਚਨਾ ਦਾ ਸਿਧਾਂਤ। 24ਵਾਂ ਕੁਐਸਚਨ ਹੈ ਜੀ ਸਾਡੇ ਕੋਲ ਉੱਤਰ ਸੰਰਚਨਾਵਾਦੀ ਆਲੋਚਕ ਹਨ, ਰੋਮਨ, ਜੈਕਬਖਸ਼ਨ, ਦੈਰਿਦਾ, ਲਾਕਾ। ਆੜਾ ਹੈਗਾ ਜੀ ਦੈਰਿਦਾ, ਲਾਕਾ, ਜੂਲੀਆ ਕ੍ਰਿਸਤੀਵਾ। ਈੜੀ ਹੈ ਜੀ ਜੈਮਸ ਅਲਥੂਸਰ, ਤੋਦਰੋਬ। ਸੱਸਾ ਹੈਗਾ ਜੀ ਸਾਡੇ ਕੋਲ ਰੌਲਾ ਬਾਰਥ, ਦੈਰਿਦਾ ਅਤੇ ਤੋਦਰੋਬ। ਜਿਹੜਾ ਸਾਡਾ ਆਂਸਰ ਹੈ ਜੀ ਇਹ ਹੈਗਾ ਆੜਾ, ਦੈਰਿਦਾ, ਲਾਕਾ, ਜੂਲੀਆ ਕ੍ਰਿਸਤੀਵਾ, ਇਹਨੇ ਉੱਤਰ ਸੰਰਚਨਾਵਾਦੀ। ਉਦੀਪਨ ਉਪਵਰਗ ਹੈ, ਊੜਾ ਹੈਗਾ ਜੀ ਅਨੁਭਾਵ ਦਾ, ਆੜਾ ਹੈਗਾ ਸਥਾਈ ਭਾਵ ਦਾ, ਈੜੀ ਹੈ ਜੀ ਵਿਭਾਵ ਦਾ, ਸੱਸਾ ਹੈਗਾ ਸੰਚਾਰੀ ਭਾਵ ਦਾ। ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ ਉਹ ਹੈਗਾ ਵਿਭਾਵ ਦਾ। 26ਵਾਂ ਕੁਐਸਚਨ ਹੈ ਜੀ ਸਾਡੇ ਕੋਲ ਜਿਹੜਾ ਉਹ ਕਥਨ ਹੈ, ਪੰਜਾਬੀ ਭਾਸ਼ਾ ਆਧੁਨਿਕ ਪੰਜਾਬੀ ਆਲੋਚਨਾ ਵਿੱਚ ਪੰਜਾਬੀ ਅਧਿਐਨ ਪ੍ਰਣਾਲੀ ਦੀ ਵਰਤੋਂ ਬਹੁਤ ਜ਼ਿਆਦਾ ਹੋਈ ਹੈ। ਅੱਜ ਕੱਲ੍ਹ ਇਹ ਸਵਾਲ ਉੱਠ ਰਿਹਾ ਹੈ ਕਿ ਇਹਨਾਂ ਪ੍ਰਣਾਲੀਆਂ ਦੇ ਹੂਬਹੂ ਅਨੁਸਰਣ ਦੀ ਥਾਂ ਪੰਜਾਬੀ ਸਾਹਿਤ ਦਾ ਆਪਣਾ ਮੌਲਿਕ ਕਾਵਿ ਸ਼ਾਸਤਰ ਸਿਰਜਿਆ ਜਾਵੇ। ਕਾਰਨ ਹੈ ਜੀ ਪੰਜਾਬੀ ਕਾਵਿ ਸ਼ਾਸਤਰ ਦੀ ਸਿਰਜਣਾ ਲਈ ਨਾ ਤਾਂ ਭਾਰਤੀ ਕਾਵਿ ਸ਼ਾਸਤਰ ਆਧਾਰ ਹੋ ਰਿਹਾ ਸਕਦਾ ਹੈ ਅਤੇ ਨਾ ਹੀ ਪੱਛਮੀ ਕਾਵਿ ਸ਼ਾਸਤਰ, ਕਿਉਂਕਿ ਦੋਵੇਂ ਹੀ ਪੰਜਾਬੀ ਸੱਭਿਆਚਾਰ ਦੇ ਅਨੁਕੂਲ ਨਹੀਂ ਹਨ। ਸਾਡੇ ਕੋਲ ਪਹਿਲਾ ਆਪਸ਼ਨ ਹੈ ਜੀ ਇਹਦੇ ਕੋਲ ਏ ਅਤੇ ਬੀ ਦੋਵੇਂ ਸਹੀ ਹਨ। ਆੜਾ ਹੈਗਾ ਏ ਪੂਰਨ ਸਹੀ ਹੈ, ਬੀ ਗਲਤ ਹੈ। ਈ ਹੈ ਈੜੀ ਹੈ ਜੀ ਏ ਆਂਸ਼ਿਕ ਸਹੀ ਹੈ, ਬੀ ਹੈ ਜਿਹੜਾ ਉਹ ਪੂਰਨ ਸਹੀ ਹੈ। ਸੱਸਾ ਹੈਗਾ ਜੀ ਏ ਅਤੇ ਬੀ ਦੋਵੇਂ ਗਲਤ ਹਨ ਅਤੇ ਇਹਦੇ ਵਿੱਚ ਸਾਡਾ ਜਿਹੜਾ ਆਂਸਰ ਹੈ ਜੀ ਉਹ ਹੈਗਾ ਊੜਾ, ਏ ਅਤੇ ਬੀ ਦੋਵੇਂ ਪੂਰਨ ਸਹੀ ਹਨ। ਠੀਕ ਹੈ ਜੀ, ਅਗਲਾ ਕੁਐਸਚਨ ਹੈ ਜੀ ਸੂਚੀ ਇੱਕ ਨੂੰ ਸੂਚੀ ਦੂਸਰੀ ਦੇ ਨਾਲ ਮੈਚ ਕਰਨਾ। ਸ਼ੈਲੀ ਸ਼ਬਦ ਸਿਲਪ ਇਹ ਹੈਗਾ ਜੀ ਰੀਤੀ ਸਿਧਾਂਤ, ਅਭਿਧਾ ਲਕਸ਼ਣਾ ਵਿਅੰਜਨਾ ਇਹ ਧੁਨੀ ਸਿਧਾਂਤ, ਵਿਭਾਵ ਅਨੁਭਵ ਸਿਧਾ ਸਥਾਈ ਭਾਵ ਇਹ ਹੈਗਾ ਜੀ ਰਸ ਸਿਧਾਂਤ, ਉਪਮਾਨ ਉਪਮੇਯ ਸਾਂਝਾ ਧਰਮ ਅਲੰਕਾਰ ਦੇ ਨਾਲ। ਠੀਕ ਹੈ ਜੀ, ਇਹਦੇ ਵਿੱਚ ਸਾਡਾ ਜਿਹੜਾ ਆਂਸਰ ਬਣਦਾ ਉਹ ਹੈਗਾ ਊੜਾ। ਅਗਲਾ ਕੁਐਸਚਨ ਹੈ ਜੀ ਕਥਨ, ਸਾਹਿਤ ਦੇ ਸਿਧਾਂਤ ਲੇਖਣ ਦਾ ਮੰਤਵ ਕੇਵਲ ਸਮਾਜਿਕ ਅਤੇ ਰਾਜਨੀਤਿਕ ਲਹਿਰਾਂ ਦੇ ਮੁਤਾਬਕ ਸਾਹਿਤ ਨੂੰ ਬਿਆਨ ਕਰਨਾ ਹੈ, ਨਾ ਕਿ ਸਾਹਿਤ ਦੀ ਆਪਣੀ ਪਰੰਪਰਾ ਅਤੇ ਵਿਧੀ ਮੁਤਾਬਕ। ਸਾਹਿਤ ਵਿੱਚ ਪੱਖ ਤੋਂ ਕੇਵਲ ਮਾਤਰ ਇਤਿਹਾਸਿਕ ਦਸਤਾਵੇਜ਼ ਹੁੰਦਾ ਹੈ। ਕਾਰਨ ਹੈ ਸਾਹਿਤ ਦੀ ਇਤਿਹਾਸਿਕਤਾ ਨੂੰ ਸਾਹਿਤ ਧਾਰਮਾਂ, ਪ੍ਰਵਿਰਤੀਆਂ ਅਤੇ ਸਾਹਿਤ ਰੀਤ ਦੀ ਜਾਂ ਸੁਦੀਵੀ ਸੁਭਾਵਾਂ ਦੇ ਮੁਤਾਬਕ ਸਮਝਿਆ ਗਿਆ ਹੈ। ਸਾਹਿਤ ਇਤਿਹਾਸਕਾਰੀ ਦਾ ਨਵਾਂ ਸੰਕਲਪ ਸਾਹਿਤ ਤੱਥ ਦੀ ਖੋਜ ਅਤੇ ਸਥਾਪਤੀ ਉੱਪਰ ਬਲ ਦਿੰਦਾ ਹੈ। ਆਪਸ਼ਨ ਹੈ ਸਾਡੇ ਕੋਲ ਊੜਾ ਪੂਰਨ ਸਹੀ ਹੈ, ਬੀ ਹੈ ਜਿਹੜਾ ਆਂਸ਼ਿਕ ਸਹੀ ਹੈ, ਆੜਾ ਹੈਗਾ ਏ ਆਂਸ਼ਿਕ ਸਹੀ ਹੈ, ਬੀ ਪੂਰਨ ਗਲਤ ਹੈ। ਈਡੀਆ ਜੀ ਏ ਆਂਸ਼ਿਕ ਸਹੀ ਹੈ, ਬੀ ਆਂਸ਼ਿਕ ਸਹੀ ਹੈ। ਸੱਸਾ ਹੈਗਾ ਏ ਪੂਰਨ ਗਲਤ ਹੈ ਅਤੇ ਜਿਹੜਾ ਬੀ ਆ ਉਹ ਵੀ ਪੂਰਨ ਸਹੀ ਹੈ। ਇਹਦੇ ਵਿੱਚ ਸਾਡਾ ਆਂਸਰ ਹੈ ਊੜਾ। ਅਗਲਾ ਕੁਐਸਚਨ ਹੈ 29ਵਾਂ, ਇਹ ਵੀ ਸੂਚੀ ਇੱਕ ਨੂੰ ਸੂਚੀ ਦੂਸਰੀ ਦੇ ਨਾਲ ਮੈਚ ਕਰਨਾ। ਪੰਜਾਬੀ ਅਵਧ ਦੀ ਮੁਕਤਕ ਤਾਰੀਖ ਇਹ ਹੈਗਾ ਜੀ ਮੋਹਨ ਸਿੰਘ ਦੀਵਾਨਾ। ਪੰਜਾਬੀ ਸਾਹਿਤ ਦਾ ਆਲੋਚਨਾਤਮਿਕ ਇਤਿਹਾਸ ਜੀਤ ਸਿੰਘ ਸੀਤਲ। ਬਬੀਹਾ ਬੋਲ ਬਾਬਾ ਬੁੱਧ ਸਿੰਘ। ਪੰਜਾਬ ਦੇ ਹੀਰੇ ਮੌਲਾ ਬਖਸ ਕੁਸਤਾ ਅਤੇ ਇਸ ਹਿਸਾਬ ਨਾਲ ਸਾਡਾ ਆਂਸਰ ਹੈ ਜੀ ਜਿਹੜਾ ਸੱਸਾ। ਅਗਲਾ ਕੁਐਸਚਨ ਹੈ ਜੀ 30 ਨੰਬਰ, ਕਿਹੜਾ ਜੁੱਟ ਸਹੀ ਨਹੀਂ ਹੈ। ਊੜਾ ਹੈਗਾ ਜੀ ਬਾਬਾ ਫਰੀਦ, ਗੁਰੂ ਨਾਨਕ ਦੇ 15ਵੀਂ ਸਦੀ ਵਿੱਚ। ਆੜਾ ਹੈਗਾ ਜੀ ਗੁਰੂ ਅਰਜਨ ਦੇਵ, ਦਮੋਦਰ 16ਵੀਂ ਸਦੀ ਵਿੱਚ। ਈੜੀਆ ਜੀ ਬੁੱਲੇ ਸ਼ਾਹ, ਵਾਰਿਸ 18ਵੀਂ ਸਦੀ ਵਿੱਚ। ਸੱਸਾ ਹੈਗਾ ਜੀ ਹਾਸ਼ਮ ਸ਼ਾਹ ਮੁਹੰਮਦ, 19ਵੀਂ ਸਦੀ ਵਿੱਚ। ਅਤੇ ਜਿਹੜਾ ਇਹਦਾ ਸਾਡਾ ਆਂਸਰ ਹੈ ਜੀ ਉਹ ਹੈਗਾ ਊੜਾ। ਬਾਬਾ ਫਰੀਦ ਅਤੇ ਗੁਰੂ ਨਾਨਕ 15ਵੀਂ ਸਦੀ ਦੇ ਰਾਈਟਰ ਨਹੀਂ ਹਨ। ਅੱਗੇ ਜੀ 31ਵਾਂ ਕੁਐਸਚਨ, ਕਿਸ ਆਧੁਨਿਕ ਪੰਜਾਬੀ ਕਵੀ ਨੇ ਅਸਤਿਤਵਵਾਦੀ ਪ੍ਰਭਾਵ ਕਬੂਲਿਆ। ਭਾਈ ਵੀਰ ਸਿੰਘ, ਆੜਾ ਹੈਗਾ ਜੀ ਪ੍ਰੀਤਮ ਸਿੰਘ ਸਫੀਰ। ਸੱਸਾ ਹੈ ਈੜੀ ਹੈ ਜੀ ਸ਼ਿਵ ਕੁਮਾਰ। ਸੱਸਾ ਹੈਗਾ ਲਾਲ ਸਿੰਘ ਦਿਲ। ਅਤੇ ਜਿਹੜਾ ਆਂਸਰ ਹੈ ਸਾਡੇ ਕੋਲ ਪ੍ਰੀਤਮ ਸਿੰਘ ਸਫੀਰ ਨੇ ਅਸਤਿਤਵਵਾਦੀ ਪ੍ਰਭਾਵ ਕਬੂਲਿਆ ਸੀਗਾ। 32ਵਾਂ ਕੁਐਸਚਨ ਹੈ ਜੀ, ਵਾਰਿਸ਼ਾਂ ਨੂੰ ਸੁਖਨ ਦੇ ਵਾਰਿਸ਼ ਕਿਸ ਕਵੀ ਨੇ ਕਿਹਾ। ਊੜਾ ਹੈਗਾ ਜੀ ਮੀਆਂ ਮੁਹੰਮਦ ਬਖਸ਼, ਆੜਾ ਹੈਗਾ ਮੌਲਵੀ ਅਹਿਮਦ ਯਾਰ, ਈੜੀ ਹੈ ਜੀ ਕਾਦਰ ਯਾਰ, ਸੱਸਾ ਹੈਗਾ ਫਜ਼ਲ ਸਾਹਿਬ। ਅਤੇ ਇਹਦੇ ਵਿੱਚ ਸਾਡਾ ਆਂਸਰ ਬਣਦਾ ਜੀ ਮੌਲਵੀ ਅਹਿਮਦ ਯਾਰ। ਅਗਲਾ ਕੁਐਸਚਨ ਹੈ ਜੀ 33ਵਾਂ, ਰੋਮਾਂਸ਼ਵਾਦ ਵਿੱਚ ਪ੍ਰਮੁੱਖ ਹੈ ਕੁਦਰਤ ਵੱਲ ਵਾਪਸੀ। ਆੜਾ ਹੈਗਾ ਸ਼ਾਸਤਰੀ ਵਿਧਾਨ ਦੀ ਪਾਲਣਾ। ਈੜੀ ਹੈ ਜੀ ਸਮਾਜਿਕ ਬਰਾਬਰੀ ਦੀ ਵਕਾਲਤ। ਸੱਸਾ ਹੈਗਾ ਨਿਸ਼ੇਧ ਮੁਖੀ ਪ੍ਰਵਿਰਤੀ। ਇਹਦੇ ਵਿੱਚ ਸਾਡਾ ਜਿਹੜਾ ਆਂਸਰ ਹੈ ਜੀ ਕੁਦਰਤ ਵੱਲ ਵਾਪਸੀ। ਅਗਲਾ ਕੁਐਸਚਨ ਹੈ ਸਾਡੇ ਕੋਲ 34ਵਾਂ, ਪੰਜਾਬੀ ਵਿੱਚ ਲੋਕਧਾਰਾ ਪਦ ਦੀ ਵਰਤੋਂ ਕਿਸ ਨੇ ਸ਼ੁਰੂ ਕੀਤੀ। ਲੋਕਧਾਰਾ ਪਹਿਲਾਂ ਆਪਾਂ ਨੂੰ ਪਿਛਲੇ ਵਾਰੀ ਜਿਹੜਾ ਆਇਆ ਸੀ ਉਹ ਸੀਗਾ ਜੀ ਲੋਕ ਯਾਨ, ਅਤੇ ਇਸ ਵਾਰੀ ਆਇਆ ਸਾਨੂੰ ਲੋਕਧਾਰਾ। ਠੀਕ ਹੈ ਜੀ, ਲੋਕ ਯਾਨ ਦੀ ਜਿਹੜੀ ਵਰਤੋਂ ਕੀਤੀ ਸੀ ਉਹ ਕਰਨੈਲ ਸਿੰਘ ਥਿੰਦ ਨੇ ਕੀਤੀ ਸੀ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਆਪਸ਼ਨ ਪੜ੍ਹ ਕੇ। ਆਪਸ਼ਨ ਹੈ ਜੀ ਪਹਿਲਾ ਸੁਖਦੇਵ ਮਾਮਦਪੁਰੀ, ਆੜਾ ਹੈਗਾ ਜੀ ਸੁਹਿੰਦਰ ਸਿੰਘ ਬਣਜਾਰਾ ਬੇਦੀ।
ਕਰਨੈਲ ਸਿੰਘ ਥਿੰਦ, ਹਰਭਜਨ ਸਿੰਘ, ਅਤੇ ਜਿਹੜੀ ਲੋਕਧਾਰਾ ਦੀ ਵਰਤੋਂ ਕੀਤੀ ਸੀ ਉਹ ਕੀਤੀ ਸੀ ਸੁਹਿੰਦਰ ਸਿੰਘ ਬਣਜਾਰਾ ਬੇਦੀ ਨੇ, ਸੁਹਿੰਦਰ ਸਿੰਘ ਬਣਜਾਰਾ ਬੇਦੀ ਨੇ। ਅਤੇ ਜਿਹੜੀ ਹਰਭਜਨ ਸਿੰਘ ਨੇ ਕੀਤਾ ਸੀ ਲੋਕ ਵੇਦ, ਠੀਕ ਹੈ ਜੀ, ਅਤੇ ਕਰਨੈਲ ਸਿੰਘ ਥਿੰਦ ਨੇ ਕੀਤਾ ਸੀ ਜੀ ਲੋਕ ਯਾਨ, ਠੀਕ ਹੈ ਜੀ। ਅਤੇ ਅਗਲਾ ਕੁਸ਼ਚਨ ਹੈ ਸਾਡੇ ਕੋਲ 35ਵਾਂ, ਇਹ ਹੈਗਾ ਜਿਹੜਾ ਜੀ ਸੂਚੀ 1 ਨੂੰ ਸੂਚੀ 2 ਦੇ ਨਾਲ ਮੈਚ ਕਰਨਾ, ਮੌਲੀ ਦੀ ਮਹਿੰਦੀ, ਇਹ ਹੈਗਾ ਜੀ ਅੰਮ੍ਰਿਤਾ ਪ੍ਰੀਤਮ ਦਾ, ਪੰਜਾਬ ਦੇ ਲੋਕ ਗੀਤ ਮਹਿੰਦਰ ਸਿੰਘ ਰੰਧਾਵਾ, ਪੰਜਾਬ ਦੇ ਲੋਕ ਨਾਚ ਅਵਤਾਰ ਸਿੰਘ ਦਲੇਰ, ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਬਣਜਾਰਾ ਬੇਦੀ, ਅਤੇ ਇਹਦੇ ਵਿੱਚ ਸਾਡਾ ਆਂਸਰ ਹੈ ਜੀ ਈੜੀ। ਅਗਲਾ ਕੁਸ਼ਚਨ ਹੈ ਜੀ 37ਵਾਂ, ਲੋਕ ਨਾਟਕ ਪੁਸਤਕ ਦਾ ਲੇਖਕ, ਊੜਾ ਹੈਗਾ ਜੀ ਦਵਿੰਦਰ ਸਥਿਆਰਥੀ, ਆੜਾ ਹੈਗਾ ਸ਼ੇਰ ਸਿੰਘ ਸ਼ੇਰ, ਈੜੀਆ ਜੀ ਸੁਹਿੰਦਰ ਸਿੰਘ ਬਣਜਾਰਾ ਬੇਦੀ, ਅਤੇ ਸੱਸਾ ਹੈਗਾ ਬਲਵੰਤ ਗਾਰਗੀ। ਅਤੇ ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ 37ਵੇਂ ਕੁਐਸਚਨ ਦਾ ਆਪਣੇ ਕੋਲ ਆਂਸਰ ਹੈ ਜੀ ਸੱਸਾ ਬਲਵੰਤ ਗਾਰਗੀ, ਠੀਕ ਹੈ ਜੀ, ਸਾਡੇ ਕੋਲ ਸੱਸਾ ਆਂਸਰ ਹੈ। ਅਗਲਾ ਹੈਗਾ ਜੀ ਕੁਐਸਚਨ 37ਵਾਂ, ਅੰਮ੍ਰਿਤਾ ਪ੍ਰੀਤਮ ਦੀ ਪੁਸਤਕ ਦਾ ਨਾਂ ਹੈ, ਊੜਾ ਹੈਗਾ ਬਾਤਾਂ ਮੋਢਕ ਦੀਪਦੀਆਂ, ਆੜਾ ਹੈਗਾ ਜੀ ਪੰਜਾਬ ਦੀ ਆਵਾਜ਼, ਈੜਾ ਹੈਗਾ ਜੀ ਈੜੀ ਹੈ ਜੀ ਦੀਵਾ ਵਾਲੇ ਸਾਰੀ ਰਾਤ, ਸੱਸਾ ਹੈਗਾ ਜੀ ਜਿਉਂਦੀ ਦੁਨੀਆ, ਇਹਦੇ ਵਿੱਚ ਸਾਡਾ ਆਂਸਰ ਹੈ ਜੀ ਆੜਾ ਪੰਜਾਬ ਦੀ ਆਵਾਜ਼, ਠੀਕ ਹੈ ਜੀ। ਅਗਲਾ 38ਵਾਂ ਕੁਸਚਨ ਹੈ ਜੀ, ਉਹ ਕਥਨ ਹੈ ਪੰਜਾਬ ਲੋਕ ਗੀਤ ਪਰੰਪਰਾ ਪਰ ਸਮੂਹਿਕ ਸਿਰਜਣਾ ਵਾਲੀ ਰਚਨਾ ਹੁੰਦੀ ਹੈ, ਇਸ ਨੂੰ ਵਿਅਕਤੀ ਵਿਸ਼ੇਸ਼ ਨਿੰਦ ਨੇ ਵਿਅਕਤੀਗਤ ਰੂਪ ਵਿੱਚ ਨਹੀਂ ਰਚਿਆ ਜਾਂਦਾ, ਸਗੋਂ ਇਹ ਪੀੜ੍ਹੀ ਪੀੜ੍ਹੀ ਪੀੜ੍ਹੀਓ ਪੀੜ੍ਹੀ ਕਈ ਹੱਥਾਂ ਵਿੱਚ ਲੰਘਦੀ ਬਦਲਦੀ ਤੁਰੀ ਜਾਂਦੀ ਹੈ। ਕਾਰਨ ਹੈ ਲੋਕ ਗੀਤ ਕਿਸੇ ਵਿਸ਼ੇਸ਼ ਦਾਇਰੇ ਜਾਂ ਦਾਇਰਿਆਂ ਦੀ ਉਪਜ ਨਹੀਂ ਹੁੰਦੇ, ਸਗੋਂ ਇਹਨਾਂ ਦੀ ਸਿਰਜਣਾ ਵਿੱਚ ਕੋਈ ਸਮਾਜ ਸਮੂਹਿਕ ਤੌਰ 'ਤੇ ਦਾਇਰਿਆਂ ਤੋਂ ਬਾਹਰਲੇ ਰੂਪ ਵਿੱਚ ਕਾਰਜਸ਼ੀਲ ਹੁੰਦਾ ਹੈ। ਊੜਾ ਹੈਗਾ ਜੀ ਇਹ ਪੂਰਨ ਸਹੀ ਹੈ, ਬੀ ਆਂਸ਼ਿਕ ਸਹੀ ਹੈ, ਆੜਾ ਹੈਗਾ ਜੀ ਇਹ ਆਂਸ਼ਿਕ ਸਹੀ ਹੈ ਬੀ ਆਂਸ਼ਿਕ ਸਹੀ ਹੈ, ਈੜੀਆ ਜੀ ਇਹ ਪੂਰਨ ਸਹੀ ਹੈ ਬੀ ਗਲਤ ਹੈ, ਸੱਸਾ ਹੈਗਾ ਇਹ ਗਲਤ ਹੈ ਅਤੇ ਬੀ ਵੀ ਗਲਤ ਹੈ। ਸਾਡੇ ਕੋਲ ਜਿਹੜਾ ਆਂਸਰ ਹੈ ਜੀ ਉਹ ਊੜਾ ਗਾ। ਅਗਲਾ ਕੁਸਚਨ ਹੈ ਜੀ ਸਾਡੇ ਕੋਲ 39ਵਾਂ, ਕਿਹੜੇ ਲੋਕ ਕਾਵਿ ਰੂਪਾਂ ਦੀ ਵਰਤੋਂ ਗੁਰਬਾਣੀ ਵਿੱਚ ਨਹੀਂ ਹੋਈ, ਊੜਾ ਹੈਗਾ ਜੀ ਬਾਰਾਂਮਾਹ ਰੀਤੀ ਅਲਾਹੁਣੀ, ਆੜਾ ਹੈਗਾ ਜੀ ਬਾਰਾਂਮਾਹ ਸੰਦ ਸੁਧ ਸੰਦ, ਈੜੀ ਹੈ ਜੀ ਢੋਲਾ ਪਰਹਿਰੇ ਰੁੱਤੀ, ਸੱਸਾ ਹੈਗਾ ਜੀ ਵਾਰ ਤੱਥ ਤਦ ਅਤੇ ਤਿਥੀ। ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ ਉਹ ਹੈਗਾ ਈੜੀ, ਢੋਲਾ ਪਹਿਰੇ ਅਤੇ ਰੀਤੀ। 40ਵਾਂ ਕੁਸਚਨ ਹੈ ਜੀ, ਕਿਹੜਾ ਕਥਨ ਸਹੀ ਨਹੀਂ ਹੈ, ਊੜਾ ਹੈਗਾ ਜੀ ਲੋਕ ਦੁਆਰਾ ਧਾਰਾ ਨੂੰ ਸਿਰਜਿਆ ਅਤੇ ਗ੍ਰਹਿਣ ਕੀਤਾ ਜਾਂਦਾ ਹੈ, ਆੜਾ ਹੈਗਾ ਜੀ ਲੋਕ ਨਾਲੋਂ ਧਾਰਾ ਉੱਪਰ ਵੱਲ ਜ਼ਰੂਰੀ ਹੈ, ਈੜੀ ਹੈ ਜੀ ਬਿਰਤਾਂਤ ਕਾਗਜ਼ਾਂ ਉੱਪਰ ਨਹੀਂ ਸਗੋਂ ਸਥਾਨਿਕ ਜੀਵਨ ਵਿੱਚ ਹੁੰਦਾ ਹੈ, ਸੱਸਾ ਹੈਗਾ ਜੀ ਪਾਠ ਦਾ ਪ੍ਰਸੰਗ ਤੋਂ ਬਿਨਾਂ ਕੋਈ ਅਰਥ ਨਹੀਂ ਹੁੰਦਾ। ਅਤੇ ਇਹਦੇ ਵਿੱਚ ਸਾਡਾ ਆਂਸਰ ਹੈ ਜੀ ਆੜਾ, ਲੋਕ ਨਾਲੋਂ ਧਾਰਾ ਉੱਪਰ ਵੱਲ ਜ਼ਿਆਦਾ ਜਿਹੜਾ ਜ਼ਿਆਦਾ ਦਿੱਤਾ ਹੁੰਦਾ, ਠੀਕ ਹੈ ਜੀ। ਅਗਲਾ ਕੁਸਚਨ ਆ 41ਵਾਂ, ਸੱਭਿਆਚਾਰ ਅਧਿਐਨ ਲਈ ਭਾਸ਼ਾ ਵਿਗਿਆਨ ਮਾਡਲ ਦੀ ਵਰਤੋਂ ਕਿਸ ਨੇ ਕੀਤੀ, ਊੜਾ ਹੈਗਾ ਜੀ ਸਸ਼ੂਰ, ਆੜਾ ਹੈਗਾ ਲੇਵੀ ਸਤਰਾਸ, ਈੜੀ ਹੈ ਜੀ ਨੋਮ ਚਮਸਕੀ, ਸੱਸਾ ਹੈਗਾ ਰੇਮੰਡ ਵਿਲੀਅਮ। ਅਤੇ ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ ਉਹ ਹੈਗਾ ਊੜਾ, ਓ ਸੋਰੀ ਆੜਾ ਲੇਵੀ ਸਤਰਾਸ। 42ਵਾਂ ਕੁਸਚਨ ਹੈ ਜੀ, ਸੂਚੀ ਨੰਬਰ 1 ਨੂੰ ਸੂਚੀ 2 ਦੇ ਨਾਲ ਮੈਚ ਕਰਨਾ, ਲੋਕ ਪਹਿਰਾਵਾ, ਇਹ ਹੈਗਾ ਜੀ ਸਾਡਾ ਇਹ ਤੀਸਰੇ ਨਾਲ ਮਿਲੂਗਾ, ਘੱਗਰਾ, ਲੋਕ ਸ਼ਿੰਗਾਰ, ਡਾਕ ਬੰਗਲਾ, ਇਹ ਚੌਥੇ ਨਾਲ ਜੀ, ਲੋਕ ਰੀਤੀ ਰਿਵਾਜ, ਇਹ ਹੈਗਾ ਜੀ ਗਾਨਾ ਬੰਨਣਾ ਪਹਿਲੇ ਨਾਲ, ਲੋਕ ਕਲਾ ਫੁਲਕਾਰੀ, ਠੀਕ ਹੈ ਜੀ। ਇਸ ਹਿਸਾਬ ਨਾਲ ਸਾਡਾ ਜਿਹੜਾ ਆਂਸਰ ਹੈ ਜੀ ਉਹ ਬਣਦਾ ਸੱਸਾ। ਅਗਲਾ ਕੁਸਚਨ ਹੈ ਜੀ 43ਵਾਂ, ਸੱਭਿਆਚਾਰ ਮਨੁੱਖ ਦੇ ਜਿਉਣ ਢੰਗ ਦਾ ਨਾਂ ਹੈ, ਮਨੁੱਖ ਦੀ ਪ੍ਰਕਿਰਤੀ ਤੋਂ ਰੂਪਾਂਤਰਨ ਕਰਕੇ ਸੱਭਿਆਚਾਰ ਵੰਤਰਾਂ ਨੂੰ ਆਪਣੇ ਜਿਉਣ ਦੇ ਰੂਪ ਵਿੱਚ ਆਪਣੇ ਇੱਛਾਵਾਂ ਸਿਧਰਾਂ ਅਤੇ ਚਾਵਾਂ ਦੀ ਪੂਰਤੀ ਹਿੱਤ ਸਿਰਜਿਆ ਹੈ, ਪਰ ਸੱਭਿਆਚਾਰ ਦੇ ਪੱਧਰ ਦੇ ਜੋ ਨਿਯਮ ਬਣੇ ਹੁੰਦੇ ਹਨ ਉਹ ਮਨੁੱਖ ਨੂੰ ਉਚੇਰੀ ਜੀਵਨ ਜਾਂਚ ਸਿਖਾਉਂਦੇ ਹਨ ਕਿ ਮਨੁੱਖ ਨੂੰ ਕਿਸ ਤਰ੍ਹਾਂ ਜਿਉਣਾ ਚਾਹੀਦਾ ਹੈ, ਜਾਣੀ ਸੁਧਰੀ ਹੋਈ ਜੀਵਨ ਜਾਂਚ ਦੀ ਹੀ ਸੱਭਿਆਚਾਰ ਹੈ। ਊੜਾ ਹੈਗਾ ਜੀ ਇਹ ਪੂਰਨ ਸਹੀ ਹੈ, ਬੀ ਪੂਰਨ ਗਲਤ ਹੈ, ਆੜਾ ਹੈਗਾ ਇਹ ਪੂਰਨ ਗਲਤ ਹੈ, ਬੀ ਪੂਰਨ ਸਹੀ ਹੈ, ਇਹ ਹੈਗਾ ਜੀ ਇਹ ਪੂਰਨ ਸਹੀ ਹੈ, ਬੀ ਆਂਸ਼ਿਕ ਸਹੀ ਹੈ, ਇਹ ਹੈ ਜੀ ਇਹ ਆਂਸ਼ਿਕ ਸਹੀ ਹੈ, ਬੀ ਆਂਸ਼ਿਕ ਸਹੀ ਹੈ। ਅਤੇ ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ ਉਹ ਹੈਗਾ ਈੜੀ, ਇਹ ਪੂਰਨ ਸਹੀ ਹੈ ਅਤੇ ਬੀ ਹੈ ਜਿਹੜਾ ਉਹ ਆਂਸ਼ਿਕ ਸਹੀ ਹੈ, ਠੀਕ ਹੈ ਜੀ। ਅਗਲਾ ਕੁਸਚਨ ਹੈ 44ਵਾਂ, ਬਹੁ ਸੱਭਿਆਚਾਰ ਸੰਚਾਰ ਦਾ ਭਾਵ ਹੈ,
ਉਹੜਾ ਹੈਗਾ ਜੀ ਪ੍ਰਵਾਸੀ ਗਰੁੱਪਾਂ ਅਤੇ ਆਵਾਸੀ ਸਮਾਜਾਂ ਦਾ ਸੰਕਲਪ। ਆਲਾ ਹੈਗਾ ਸਮਾਜਾਂ ਦੇ ਦੋਭਾਸ਼ੀ ਜਾਂ ਬਹੁਭਾਸ਼ੀ ਸਰੂਪ। ਆਵਾਸੀ ਸਮਾਜਾਂ ਦੇ ਸਫ਼ਰ ਅਤੇ ਪ੍ਰਵਾਸ। ਸੱਸਾ ਹੈਗਾ ਆਧੁਨਿਕ ਜਗਤ ਵਿੱਚ ਲੋਕਧਾਰਾ ਦਾ ਪ੍ਰਵਾਸ। ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ ਊੜਾ। ਪ੍ਰਵਾਸੀ ਗਰੁੱਪਾਂ ਆਵਾਸੀ ਸੱਭਿਆਚਾਰਾਂ ਦਾ ਸੰਕਲਪ। ਸਾਲੂ ਦਾ ਸੰਬੰਧ ਕਿਸ ਨਾਲ ਹੈ? ਲੋਕ ਖੇਡਾਂ ਨਾਲ, ਲੋਕ ਧੰਦੇ ਨਾਲ, ਲੋਕ ਕਲਾਵਾਂ ਨਾਲ, ਲੋਕ ਪਹਿਰਾਵਾ। ਇਹਦਾ ਆਂਸਰ ਹੈ ਜੀ ਸਾਡੇ ਕੋਲ ਸੱਸਾ, ਲੋਕ ਪਹਿਰਾਵਾ। ਠੀਕ ਹੈ ਜੀ, ਅਗਲਾ ਕੁਐਸਚਨ ਹੈ ਸਾਡੇ ਕੋਲ 46ਵਾਂ। ਲੋਕ ਵਿਸ਼ਵਾਸ ਦਾ ਪ੍ਰਕਾਰਜ ਹੈ। ਊੜਾ ਹੈਗਾ ਦੇਵੀ ਸ਼ਕਤੀਆਂ ਦੀ ਆਰਾਧਨਾ। ਆੜਾ ਹੈਗਾ ਵਹਿਮਾਂ ਭਰਮਾਂ ਦਾ ਪ੍ਰਗਟਾਵਾ। ਈੜੀ ਹੈ ਜੀ ਸੰਭਾਵੀ ਬਿਪਤਾ ਤੋਂ ਬਚਾਓ। ਸੱਸਾ ਹੈਗਾ ਜੀ ਉਪਰੋਕਿਤ ਸਾਰੇ। ਅਤੇ ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ ਲੋਕ ਵਿਸ਼ਵਾਸ ਦੇ ਲਗਭਗ ਸਾਰੇ ਹੀ ਨੇਗੇ। ਠੀਕ ਹੈ ਜੀ, ਅਗਲਾ ਕੁਐਸਚਨ ਹੈ 47ਵਾਂ। ਲੋਕ ਖੋਜ ਵਿਧੀ ਵਿਗਿਆਨ ਵਿੱਚ ਮਹੱਤਵਪੂਰਨ ਹੈ। ਖੋਜ ਵਿਧੀ ਦੇ ਵਿਭਿੰਨ ਢੰਗ, ਖੋਜ ਵਿਧੀ ਦੇ ਸਟਾਈਲ ਸ਼ੀਟ, ਖੋਜ ਅਤੇ ਆਲੋਚਨਾ ਦੇ ਪੱਧਰ, ਖੋਜ ਵਿਧੀ ਸਟਾਈਲ ਸ਼ੀਟ, ਖੋਜ ਅਤੇ ਆਲੋਚਨਾ ਦਾ ਅੰਤਰ, ਖੋਜ ਵਿਧੀ ਅਤੇ ਖੋਜ ਕਰਤਾ। ਠੀਕ ਹੈ ਜੀ, ਇਹਦੇ ਵਿੱਚ ਸਾਡਾ ਜਿਹੜਾ ਆਂਸਰ ਹੈ ਜੀ ਉਹ ਹੈਗਾ ਸੱਸਾ, ਖੋਜ ਵਿਧੀ ਅਤੇ ਖੋਜ ਕਰਤਾ। ਪੰਜਾਬੀ ਲੋਕ ਖੋਜਕਾਰਾਂ ਦਾ ਸਹੀ ਜੁੱਟ ਹੈ। 48ਵਾਂ ਕੁਐਸਚਨ। ਗੋਪਾਲ ਸਿੰਘ ਦਰਦੀ, ਮੌਲਾ ਬਖਸ਼ ਕੁਸ਼ਤਾ, ਤਾਰਨ ਸਿੰਘ। ਆੜਾ ਹੈਗਾ ਜੀ ਹੀਰਾ ਸਿੰਘ ਦਰਦ, ਬਾਬਾ ਬੁੱਧ, ਹਰਨਾਮ ਸਿੰਘ ਸਾਨ। ਈੜੀਆ ਜੀ ਮੋਹਨ ਸਿੰਘ ਦੀਵਾਨਾ, ਸ਼ਮਸ਼ੇਰ ਸਿੰਘ ਅਸ਼ੋਕ, ਬਾਬਾ ਬੁੱਧ ਸਿੰਘ। ਸੱਸਾ ਹੈਗਾ ਜੀ ਰਤਨ ਸਿੰਘ ਜੱਗੀ, ਪ੍ਰੇਮ ਪ੍ਰਕਾਸ਼ ਅਤੇ ਜੀਵੀ ਸਿੰਘ। ਅਤੇ ਇਹਦੇ ਵਿੱਚ ਜਿਹੜਾ ਸਾਡਾ ਆਂਸਰ ਹੈ ਜੀ ਈੜੀ, ਮੋਹਨ ਸਿੰਘ ਦੀਵਾਨਾ, ਸ਼ਮਸ਼ੇਰ ਸਿੰਘ ਅਸ਼ੋਕ ਅਤੇ ਬਾਬਾ ਬੁੱਧ ਸਿੰਘ। 50ਵਾਂ ਕੁਐਸਚਨ ਹੈ ਸਾਡੇ ਕੋਲ, ਕਥਨ ਹੈ। ਪੰਜਾਬੀ ਵਿੱਚ ਖੋਜ ਅਤੇ ਆਲੋਚਨਾ ਦੇ ਅੰਤਰ ਵਿੱਚ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਨਤੀਜੇ ਵਜੋਂ ਦੋਵੇਂ ਮਿਸ਼ਰਤ ਹੋਂਦ ਰੱਖਦੇ ਹਨ। ਆਧੁਨਿਕ ਸਮੇਂ ਵਿੱਚ ਦੋਹਾਂ ਦਾ ਨਿਖੇੜ ਕਾਰਨ ਹੀ ਰੁਚੀ ਜਾਗੀ ਹੈ। ਵਿਦਵਾਨ ਇਕਮਤ ਹੋਏ ਹਨ, ਕਾਰਨ ਵਾਸਤਵ ਵਿੱਚ ਇਹਨਾਂ ਦੋਹਾਂ ਦੀ ਪ੍ਰਕਿਰਤੀ ਵਿੱਚ ਅੰਤਰ ਹੈ। ਖੋਜ ਤੱਤ ਆਧੁਨਿਕ ਹੈ, ਆਲੋਚਨਾ ਵਿਆਖਿਆ ਆਧਾਰਿਤ ਹੈ। ਇੱਕ ਵਿੱਚ ਸੰਕਲਪ ਚੇਤਨਾ ਹੈ, ਦੂਸਰੇ ਵਿੱਚ ਪ੍ਰਤੀਮਾਨ ਹੈ। ਊੜਾ ਹੈਗਾ ਜੀ ਇਹ ਆਂਸਿਕ ਸਹੀ ਹੈ, ਬੀ ਆਂਸਿਕ ਸਹੀ ਹੈ। ਆੜਾ ਹੈਗਾ ਜੀ ਇਹ ਪੂਰਨ ਸਹੀ ਹੈ, ਬੀ ਪੂਰਨ ਗਲਤ ਹੈ। ਈੜੀ ਹੈ ਜੀ ਇਹ ਆਂਸਿਕ ਸਹੀ ਹੈ, ਬੀ ਪੂਰਨ ਸਹੀ ਹੈ। ਸੱਸਾ ਹੈਗਾ ਇਹ ਪੂਰਨ ਗਲਤ ਹੈ ਅਤੇ ਬੀ ਪੂਰਨ ਸਹੀ ਹੈ। ਇਹਦੇ ਵਿੱਚ ਸਾਡਾ ਆਂਸਰ ਹੈ ਜੀ ਈੜੀ, ਇਹ ਸਹੀ ਹੈ ਅਤੇ ਬਟ ਪੀ ਹੈ ਜਿਹੜਾ ਉਹ ਗਲਤ ਹੈ। ਬੀ ਹੈ ਜਿਹੜਾ ਉਹ ਪੂ ਬੀ ਵੀ ਪੂਰਨ ਸਹੀ ਹੈ। ਅਗਲਾ ਕੁਐਸਚਨ ਹੈ ਸਾਡੇ ਕੋਲ 50 ਨੰਬਰ, ਲਾਸਟ ਕੁਐਸਚਨ ਹੈ ਸਾਡਾ। ਇਹ ਹੈ ਜੀ ਸੂਚੀ 1 ਨੂੰ ਸੂਚੀ 2 ਦੇ ਨਾਲ ਮੈਚ ਕਰਨਾ ਗਾ। ਠੀਕ ਹੈ ਜੀ, ਅਤੇ ਕਰਦੇ ਹਾਂਗੇ ਆਪਾਂ ਇਹਨਾਂ। ਖੋਜ ਸਿਧਾਂਤ ਅਤੇ ਵਿਵਹਾਰ। ਖੋਜ ਸਿਧਾਂਤ ਅਤੇ ਵਿਵਹਾਰ ਇਹ ਹੈਗਾ ਜੀ ਸਾਡੇ ਕੋਲ ਜੋਗਿੰਦਰ ਸਿੰਘ ਸੋਰੀ ਪਿਆਰਾ ਪਿਆਰ ਸਿੰਘ। ਅਤੇ ਸਾਹਿਤ ਖੋਜ ਅਤੇ ਸਾਹਿਤ ਆਲੋਚਨਾ ਕੇਸਰ ਸਿੰਘ ਕੇਸਰ, ਪਿੰਗਲ ਅਤੇ ਆਰੂਜ਼। ਇਹ ਹੈਗਾ ਜੀ ਜੋਗਿੰਦਰ ਸਿੰਘ ਪੁਆਰ। ਗੁਰਮੁਖੀ ਲਿਪੀ ਅਤੇ ਜਨਮ ਅਤੇ ਵਿਕਾਸ ਇਹ ਹੈਗਾ ਜੀ ਜੀਵੀ ਸਿੰਘ। ਅਤੇ ਇਸ ਹਿਸਾਬ ਨਾਲ ਸਾਡਾ ਜਿਹੜਾ ਆਂਸਰ ਹੈ ਜੀ ਉਹ ਹੈਗਾ ਈੜੀ। ਠੀਕ ਹੈ ਜੀ, ਇਹ ਸੀਗਾ ਅੱਜ ਦਾ ਸਾਡਾ ਦਸੰਬਰ 2010 ਦਾ ਪੇਪਰ। ਅਤੇ ਜਿਸ ਵੀ ਸਟੂਡੈਂਟ ਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਅਤੇ ਆਪਣੇ ਦੋਸਤ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰ ਦੇਣਾ। ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਹੋ ਜਿਹੀ ਲੱਗੀ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਦੇ ਨਾਲ ਲੱਗਦਾ ਬੈਲ ਆਇਕਨ ਵੀ ਦਬਾ ਦੇਣਾ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਪਹੁੰਚਣ। ਅਤੇ ਜਿਸ ਵੀ ਸਟੂਡੈਂਟ ਨੇ ਕੋਈ ਵੀ ਤਿਆਰੀ ਕਰਨੀ ਹੈਗੀ ਉਹ ਨੀਚੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ, ਆਹ ਨੰਬਰ ਨੇਗੇ, ਇਹਨਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।